ਸਵਾਗਤ ਹੈ ਆਪ ਸਭ ਦਾ ਫੋਕਸ ਪੰਜਾਬੀ ਪ੍ਰੋਗਰਾਮ ਦੇ ਵਿੱਚ। ਪਹਿਲੇ ਸੈਗਮੈਂਟ ਪੇਸ਼ ਨੇ ਖਬਰਾਂ। ਅਲਬਰਟਾ ਦੇ ਪਬਲਿਕ ਹੈਲਥ ਕਲੀਨਿਕਸ ਦੇ ਵਿੱਚ ਅੱਜ ਤੋਂ ਫਲੂ ਵੈਕਸੀਨ ਜੋ ਵੈਕਸੀਨ ਹੈ ਉਹ ਅਵੇਲੇਬਲ ਹੈ। ਅਲਬਰਟਾ ਹੈਲਥ ਸਰਵਿਸਿਜ਼ ਦੇ ਨਾਲ ਨਾਲ ਸੰਬੰਧਿਤ ਸਾਰੇ ਪਬਲਿਕ ਕਲੀਨਿਕਸ ਅੱਜ ਤੋਂ ਫ੍ਰੀ ਫਲੂ ਸ਼ਾਟਸ ਉਪਲਬਧ ਨੇ। ਅਲਬਰਟਾ ਹੈਲਥ ਸੇਵਾਵਾਂ ਦੇ ਬੁਲਾਰੇ ਦਾ ਕਹਿਣਾ ਹੈ ਕਿ ਫਲੂ ਸ਼ਾਟਸ ਦੇ ਲਗਭਗ 2 ਹਫ਼ਤੇ ਮਗਰੋਂ ਵੈਕਸੀਨ ਦਾ ਅਸਰ ਹੁੰਦਾ ਹੈ। ਬੁਲਾਰੇ ਦਾ ਇਹ ਵੀ ਕਹਿਣਾ ਹੈ ਕਿ ਅਲਬਰਟਾ ਦੇ 35% ਲੋਕਾਂ ਲਈ ਵੈਕਸੀਨ ਆਰਡਰ ਕੀਤੀ ਗਈ ਹੈ, ਜਿਸ ਉੱਤੇ 12.5 ਮਿਲੀਅਨ ਲਾਗਤ ਆਏਗੀ। ਜ਼ਿਕਰਯੋਗ ਹੈ ਕਿ ਇਨਫਲੂਐਂਜ਼ਾ ਨਾਲ ਪਿਛਲੇ ਵਰ੍ਹੇ 50 ਲੋਕਾਂ ਦੀ ਮੌਤ ਹੋਈ ਸੀ ਅਤੇ ਲਗਭਗ 2000 ਲੋਕਾਂ ਨੂੰ ਇਨਫਲੂਐਂਜ਼ਾ ਕਾਰਨ ਹਸਪਤਾਲ ਭਰਤੀ ਕਰਾਉਣਾ ਪਿਆ ਸੀ। ਹੁਣ ਗੱਲ ਕਰਦੇ ਹਾਂ ਹੋਲ ਗ੍ਰੀਨ ਹਾਊਸ ਦੀ, ਜੋ ਸੇਂਟ ਐਲਬਰਟ ਦੇ ਵਿੱਚ ਸੀ। ਕਈ ਦਹਾਕਿਆਂ ਲਈ ਸੇਵਾਵਾਂ ਪ੍ਰਦਾਨ ਕਰਨ ਤੋਂ ਬਾਅਦ ਹੁਣ ਹੋਲ ਪਰਿਵਾਰ ਨੇ ਆਪਣੇ ਗ੍ਰੀਨ ਹਾਊਸ ਵੇਚਣ ਦਾ ਫੈਸਲਾ ਕਰ ਲਿਆ ਹੈ। ਸੇਂਟ ਐਲਬਰਟ ਸਥਿਤ ਇਸ ਬਿਜ਼ਨਸ ਦੀ ਜ਼ਿੰਮੇਵਾਰੀ ਹੁਣ ਐਗਰੀਕਲਚਰ ਕੰਪਨੀ ਟੈਕ ਪ੍ਰਾਪਰਟੀ ਇੰਕ 1 ਜਨਵਰੀ 2020 ਤੋਂ ਸੰਭਾਲੇਗੀ। ਹੋਲਸ ਗ੍ਰੀਨ ਹਾਊਸ ਐਂਡ ਗਾਰਡਨਸ ਲਿਮਿਟਡ ਨੇ 50 ਵਰ੍ਹੇ ਪਹਿਲਾਂ ਗ੍ਰੀਨ ਹਾਊਸ ਦਾ ਕੰਮ ਸੇਂਟ ਐਲਬਰਟ ਸ਼ੁਰੂ ਕੀਤਾ ਸੀ। ਉਦੋਂ ਤੋਂ ਹੁਣ ਤੱਕ ਹੋਲ ਪਰਿਵਾਰ ਦਾ ਇਹ ਬਿਜ਼ਨਸ ਸਫਲਤਾਪੂਰਵਕ ਚੱਲ ਰਿਹਾ ਹੈ, ਪਰ ਹੁਣ ਪਰਿਵਾਰ ਨੇ ਇਸ ਨੂੰ ਵੇਚਣ ਦਾ ਫੈਸਲਾ ਕੀਤਾ ਹੈ। ਸੋ ਅੱਜ ਜਿਮ ਹੋਲ ਨਾਲ ਫੋਕਸ ਪੰਜਾਬੀ ਦੀ ਟੀਮ ਨੇ ਜਦੋਂ ਗੱਲਬਾਤ ਕੀਤੀ ਜੋ ਕਿ ਕੋ ਓਨਰ ਨੇ, ਤਾਂ ਉਹਨਾਂ ਇੰਝ ਆਖਿਆ। I want to provide more information for customers. I've learned a lot over the years what works, what doesn't work. I love getting up and talking for the people and giving them, providing some of my knowledge for them and sharing stories with them as well, because I want them to be successful. That's not going to end. That's going to keep going on. What I like is the fact that it's not like we've sold it and we're walking out. We've sold it, but we're going to stay engaged with this through the transition period so that we can get some feedback from people on this, help out, make it a nice smooth transition, not just this abrupt sold it, gone, never see us again. It's always, I think back, mom and dad walking through the greenhouse at the old place, checking all the plants out. And so that always goes through. You always think about the legacy of the family and where we started, and we had chickens way back, and so it kind of starts to run through your mind that you've gone through all these different phases of farming and agriculture and so it's taken some time to really kind of come to grips with the big change. It's bittersweet to a certain extent. Alberta de budget da asar hun Calgary de vich hon waliyan winter games te vi vekhan nu milya hai. Tourism Calgary da kehna hai ki winter x games hon 2020 di tha 2021 vich shuru hon giyan. ਪਿਛਲੀ NDP ਸਰਕਾਰ ਵੱਲੋਂ ਇਸ ਪ੍ਰੋਜੈਕਟ ਲਈ ਜੋ 13.5 ਮਿਲੀਅਨ ਦੇਣ ਦਾ ਐਲਾਨ ਕੀਤਾ ਗਿਆ ਸੀ, ਉਸ ਸੰਬੰਧੀ ਅਲਬਰਟਾ ਦੀ ਮੌਜੂਦਾ ਸਰਕਾਰ ਵੱਲੋਂ ਚੁੱਪ ਹੀ ਵੱਟ ਲਈ ਗਈ ਹੈ। ਹਾਲ ਹੀ ਦੇ ਵਿੱਚ ਅਲਬਰਟਾ ਵੱਲੋਂ ਜਾਰੀ ਕੀਤੇ ਗਏ ਬਜਟ 'ਚ ਇਸ 13.5 ਬਿਲੀਅਨ ਦੀ ਗ੍ਰਾਂਟ ਸੰਬੰਧੀ ਕੋਈ ਜ਼ਿਕਰ ਨਹੀਂ ਕੀਤਾ ਗਿਆ। Now that the province has pulled their funding for 2020, it'll be 2021 at the earliest. And I know my colleagues in tourism are continuing to work towards 21. Tourism will put together a very solid business case. And listen, when you're thinking about a provincial government that is interested in diversification, that is interested in transforming the economy, this is a really solid way to do that. We've already won the bid. And, you know, there really are great tourism and sport benefits for hosting these games at a relatively low price. And I'm sure that is the case that I will make and tourism will make to the provincial government. The challenge is it's not clear if the provincial government's intent is to pull funding for the project completely or to delay it until 21. ਇਸ ਵਾਰ ਦੀਵਾਲੀ ਦੇ ਜਸ਼ਨ ਐਡਮਿੰਟਨ 'ਚ ਵੱਖੋ ਵੱਖ ਥਾਵਾਂ 'ਤੇ ਜੋਸ਼ੋ ਖਰੋਸ਼ ਨਾਲ ਮਨਾਏ ਗਏ। ਲੋਕਾਂ 'ਚ ਕਾਫ਼ੀ ਉਤਸ਼ਾਹ ਵੇਖਣ ਨੂੰ ਮਿਲਿਆ। ਸਰਦੀ ਦੇ ਬਾਵਜੂਦ ਅਤੇ ਸਨੋ ਪੈਣ ਦੇ ਬਾਵਜੂਦ ਵੱਡੀ ਸੰਖਿਆ 'ਚ ਲੋਕ ਗੁਰੂ ਘਰਾਂ ਮੰਦਰਾਂ ਦੇ ਵਿੱਚ ਪਹੁੰਚੇ। ਪੇਸ਼ ਹੈ ਮੇਰੇ ਵੱਲੋਂ ਤਿਆਰ ਕੀਤੀ ਗਈ ਇੱਕ ਵਿਸ਼ੇਸ਼ ਰਿਪੋਰਟ। ਦੀਵਾਲੀ ਦਾ ਤਿਉਹਾਰ ਇਸ ਵਾਰ ਐਡਮਿੰਟਨ ਵਿੱਚ ਵੱਖੋ ਵੱਖ ਥਾਵਾਂ 'ਤੇ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਐਡਮਿੰਟਨ ਦੇ ਗੁਰੂ ਘਰਾਂ ਨੂੰ ਰੰਗ ਬਿਰੰਗੀਆਂ ਰੋਸ਼ਨੀਆਂ ਨਾਲ ਸਜਾਇਆ ਗਿਆ ਸੀ, ਜਿਸ 'ਤੇ ਜਗਮਗ ਕਰਦੀਆਂ ਲਾਈਟਾਂ ਆਕਰਸ਼ਕ ਨਜ਼ਾਰਾ ਪੇਸ਼ ਕਰ ਰਹੀਆਂ ਸਨ। ਗੁਰੂ ਘਰਾਂ 'ਚ ਰੋਸ਼ਨੀ ਕੀਤੀ ਗਈ, ਜਿੱਥੇ ਸੰਗਤ ਵੱਲੋਂ ਦੀਵੇ ਅਤੇ ਮੋਮਬੱਤੀਆਂ ਜਗਾ ਕੇ ਦੀਪਮਾਲਾ ਕੀਤੀ ਗਈ।
ਸਰਦੀ ਦੇ ਬਾਵਜੂਦ ਐਡਮਿੰਟਨ ਦੇ ਗੁਰੂ ਘਰਾਂ 'ਚ ਸੰਗਤ ਸਵੇਰ ਤੋਂ ਪਹੁੰਚਣੀ ਸ਼ੁਰੂ ਹੋ ਗਈ ਸੀ। ਸ਼ਾਮ ਵੇਲੇ ਮੱਥਾ ਟੇਕਣ ਲਈ ਲੰਬੀਆਂ ਲੰਬੀਆਂ ਕਤਾਰਾਂ ਗੁਰੂ ਘਰਾਂ 'ਚ ਵੇਖਣ ਨੂੰ ਮਿਲੀਆਂ। ਕਥਾਵਾਚਕਾਂ ਨੇ ਕਥਾ ਰਾਹੀਂ ਸੰਗਤ ਨੂੰ ਨਿਹਾਲ ਕੀਤਾ। ਰਾਗੀ ਜਥਿਆਂ ਨੇ ਰਸ ਭਰਿਆ ਕੀਰਤਨ ਕੀਤਾ ਅਤੇ ਵੱਡੀ ਸੰਖਿਆ 'ਚ ਹਾਜ਼ਰ ਸੰਗਤ ਨੇ ਇਸ ਰਸ ਭਰੇ ਕੀਰਤਨ ਨੂੰ ਸੁਣਿਆ। ਗੁਰੂ ਘਰਾਂ 'ਚ ਗੁਰੂ ਕਾ ਲੰਗਰ ਅਤੁੱਟ ਵਰਤਿਆ, ਜਿੱਥੇ ਦੇਰ ਰਾਤ ਤੱਕ ਸੰਗਤ ਦਾ ਇਕੱਠ ਵੇਖਣ ਨੂੰ ਮਿਲਿਆ। ਹਰ ਵਰਗ ਅਤੇ ਹਰ ਉਮਰ ਦੇ ਸਰੋਤੇ ਅਨੁਸ਼ਾਸਨਬੱਧ ਤਰੀਕੇ ਨਾਲ ਕਤਾਰਾਂ 'ਚ ਬਹਿ ਕੇ ਲੰਗਰ ਛਕ ਰਹੇ ਸਨ। ਅੱਜ ਬੰਦੀ ਛੋੜ ਦਿਵਸ ਅਤੇ ਦੀਵਾਲੀ ਨੂੰ ਸਮਝ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈ ਰਹੇ ਨੇ। ਬੇਅੰਤ ਬਸਤਾਂ ਲੈ ਕੇ ਇਕੱਠੇ ਆਏ ਹਨ, ਭਾਵੇਂ ਬਾਹਰ ਸਨੋਹ ਪੈ ਰਹੀ ਹੈ। ਸਵੇਰੇ 8 ਵਜੇ ਤੋਂ ਲੈ ਕੇ ਹੁਣ ਤੱਕ ਇਸੇ ਤਰ੍ਹਾਂ ਹੁਮਾ ਕੇ ਭੀੜ ਲੱਗੀ ਹੋਈ ਹੈ। ਸੰਗਤਾਂ ਨੂੰ ਮੱਥਾ ਟੇਕਣ ਨੂੰ ਵੀ ਕਾਫੀ ਟਾਈਮ ਲੱਗ ਰਿਹਾ ਹੈ। ਥੱਲੇ ਲੰਗਰ ਹਾਲ ਦੇ ਵਿੱਚ ਲੰਗਰ ਛਕਣ ਲਈ ਵੀ ਤਕਰੀਬਨ ਅੱਧਾ ਘੰਟਾ ਉਹਨਾਂ ਨੂੰ ਵੇਟ ਕਰਨੀ ਪੈ ਰਹੀ ਹੈ। ਸੋ ਸਤਿਗੁਰੂ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਅਗਲੇ ਪਿਛਲੇ ਸਾਲਾਂ ਨਾਲੋਂ ਵੀ ਐਤਕੀ ਸੰਗਤ ਜਾਣੀ ਬਹੁਤ ਜ਼ਿਆਦਾ ਆਈ ਹੈ, ਕਿਉਂਕਿ ਅੱਜ ਐਤਵਾਰ ਦਾ ਦਿਨ ਸੀ। ਸੰਗਤਾਂ ਸਵੇਰ ਤੋਂ ਹੀ ਛੁੱਟੀ ਸੀ, ਛੁੱਟੀ ਕਰਕੇ ਸਾਰੀਆਂ ਸੰਗਤਾਂ